ਕੇਪੀਡੀ ਨਿਊਜ਼, ਹੱਕ ਸੱਚ ਔਰ ਇਨਸਾਫ ਕੀ ਆਵਾਜ਼। ਆਦਮਪੁਰ ਦੇ ਪਿੰਡ ਜਲਪੋਤਾ ਦੇ ਰਹਿਣ ਵਾਲੇ ਵਿਅਕਤੀ ਦੀ ਨਿਊਯਾਰਕ 'ਚ ਕੋਰੋਨਾ ਵਾਇਰਸ ਕਾਰਨ ਮੌਤ ਹੋਣ ਦੀ ਖਬਰ ਹੈ। ਮ੍ਰਿਤਕ ਦੀ ਪਛਾਣ ਕੁਲਵਿੰਦਰ ਸਿੰਘ, ਉਮਰ 63 ਸਾਲ, ਪੁੱਤਰ ਸਰਦਾਰਾ ਸਿੰਘ ਵਜੋਂ ਹੋਈ ਹੈ। ਕੁਲਵਿੰਦਰ ਸਿੰਘ ਦੀ ਲੜਕੀ ਨੇ ਦੱਸਿਆ ਕਿ ਉਸਦੇ ਪਿਤਾ ਪਿਛਲੇ 28 ਸਾਲਾਂ ਤੋਂ ਅਮਰੀਕਾ ਦੇ ਸ਼ਹਿਰ ਨਿਊਯਾਰਕ ਵਿੱਚ ਰਹਿ ਰਹੇ ਸਨ। ਉਸ ਦੀ ਭੈਣ ਨੇ ਫੋਨ ਕਰਕੇ ਦੱਸਿਆ ਕਿ ਉਸਦੇ ਪਿਤਾ ਦੀ ਕੋਰੋਨਾ ਵਾਇਰਸ ਕਾਰਨ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਕੁਲਵਿੰਦਰ ਸਿੰਘ ਦੀ ਪਤਨੀ ਅਤੇ ਇੱਕ ਲੜਕੀ ਜਲਪੋਤਾ 'ਚ ਰਹਿੰਦੀ ਹੈ, ਜਦਕਿ ਦੂਜੀ ਲੜਕੀ ਅਮਰੀਕਾ 'ਚ ਰਹਿੰਦੀ ਹੈ। ਕੁਲਵਿੰਦਰ ਸਿੰਘ ਦੀ ਮੌਤ ਤੋਂ ਬਾਅਦ ਪਿੰਡ 'ਚ ਸੋਗ ਦੀ ਲਹਿਰ ਛਾ ਗਈ। ਜਲੰਧਰ ਤੋਂ ਪਰਮਜੀਤ ਸਿੰਘ ਦੀ ਰਿਪੋਰਟ। ਫਾਦਰ ਸਾਹਿਬ ਦੀ ਮੌਤ ਦਾ ਇਹ ਰਾਤੀ ਫੋਨ ਆਇਆ ਸੀਗਾ ਸਾਨੂੰ, ਹਾਂਜੀ, ਵੀ ਡੈਥ ਹੋ ਚੁੱਕੀ ਉਹਨਾਂ ਦੀ। 10:30 ਫੋਨ ਆਇਆ ਸੀਗਾ ਬਾਹਰੋਂ ਸਿਸਟਰ ਦਾ। ਇਹਨਾਂ ਦੀ ਸਿਹਤ ਜਿੱਦਾਂ ਵਿਗੜਨ ਦਾ ਕੁਛ ਸੀਗਾ ਪਤਾ ਪਹਿਲਾਂ ਕਿ ਸਿਹਤ? ਹਾਂਜੀ, ਪਹਿਲਾਂ ਤਾਂ ਜਿੱਦਾਂ ਕਿ ਹਲਕਾ ਜਿਹਾ ਬੁਖਾਰ ਹੁੰਦਾ ਸੀਗਾ, ਕਹਿੰਦੇ ਮੈਨੂੰ ਬਹੁਤੀ ਪ੍ਰੋਬਲਮ ਹੈ ਨਹੀਂ ਗਈ, ਅਸੀਂ ਕਿਹਾ ਚੈੱਕਅਪ ਕਰਵਾ ਲਓ ਇੱਕ ਵਾਰੀ। ਫਿਰ ਬ੍ਰਦਰ ਨੇ ਬਾਹਰ ਐਂਬੂਲੈਂਸ ਬੁਲਾਇਆ ਸੀਗੀ, ਉਹ ਕਹਿੰਦੇ ਬੁਖਾਰ ਤਾਂ ਹੈ ਨਹੀਂ ਗਾ, ਵੀ ਠੀਕ ਆ, ਫਿਰ ਆਪ ਤਾਂ ਨਹੀਂ ਇੰਨਾ ਠੀਕ ਸੀਗੇ, ਉਹਨੂੰ ਪਤਾ ਹੁੰਦਾ। ਫਿਰ ਵੀ ਉਹਨਾਂ ਨੇ ਚੈੱਕਅਪ ਕੀਤਾ, ਉਹ ਚਲੇ ਗਏ, ਅਤੇ ਜਿਹੜਾ ਰੈਗੂਲਰ ਮੈਡੀਸਿਨ ਦਿੰਦੇ ਸੀਗੇ ਉਹੀ ਖਾਂਦੇ ਸੀਗੇ। ਫਿਰ ਹੌਲੀ ਹੌਲੀ ਜ਼ਿਆਦਾ ਸੀਰੀਅਸ ਹੋ ਗਏ, ਫਿਰ ਵੀਕਨੈਸ ਜ਼ਿਆਦਾ ਆ ਗਈ, ਅਤੇ ਫਿਰ ਹੋਸਪਿਟਲ ਲੈ ਕੇ ਗਏ ਤਾਂ ਰਿਪੋਰਟ 'ਚ ਪੋਜ਼ੀਟਿਵ ਆਇਆ ਉਹਨਾਂ ਦੇ। ਠੀਕ, ਅਤੇ ਬਾਅਦ ਵਿੱਚ ਤੁਸੀਂ ਨਾ ਮੈਨੂੰ ਦੱਸ ਦੇਣਾ ਜਿੱਦਾਂ ਕਿ ਉਹਨਾਂ ਦਾ ਆਖਰੀ ਵਾਰੀ ਕਦੋਂ ਫੋਨ ਆਇਆ ਸੀਗਾ, ਉਦੋਂ ਕਦੋਂ ਤੁਹਾਡੀ ਗੱਲ ਹੋਈ ਪਰਿਵਾਰ ਦੇ ਵਿੱਚ? देश विदेश और अपने शहर की लोकल खबर के लिए हमारे चैनल को सब्सक्राइब जरूर करें और घंटी के बटन को जरूर दबाएं। आपका मनपसंद न्यूज़ चैनल के पीडी न्यूज़, हक सच और इंसाफ की आवाज़ आपको रखे सबसे आगे।